ਪਤਾ ਨਹੀਂ ਕਿਉਂ ਕੁਝ ਦਿਨਾਂ ਤੋਂ ਮੈਨੂੰ ਬਹੁਤ ਅਜੀਬ-ਅਜੀਬ ਖਿਆਲ ਆ ਰਹੇ ਸੀ। ਮੇਰੇ ਘਰ ਵਾਲਾ ਅਜੀਬ ਹਰਕਤਾਂ ਕਰਦਾ, ਜਿਸ ਦੀ ਵਜ੍ਹਾ ਨਾਲ ਮੈਂ ਪਰੇਸ਼ਾਨ ਰਹਿੰਦੀ। ਉਹ ਬਿਨਾਂ ਕਿਸੇ ਮਤਲਬ ਤੋਂ ਹਰ ਵਕਤ ਮੇਰੇ ਉੱਤੇ ਰੋਕ-ਟੋਕ ਕਰਦਾ ਰਹਿੰਦਾ, ਮੇਰੇ ਉੱਤੇ ਸ਼ੱਕ ਕਰਦਾ। ਐਵੇਂ ਕਰਦਾ ਜਿਵੇਂ ਮੈਂ ਭੱਜ ਜਾਵਾਂਗੀ। ਉਹ ਮੈਨੂੰ ਛੱਤ ਉੱਤੇ ਤਾਂ ਕੀ ਖਿੜਕੀ ਵਿੱਚੋਂ ਵੀ ਬਾਹਰ ਨਹੀਂ ਸੀ ਦੇਖਣ ਦਿੰਦਾ। ਮੈਨੂੰ ਇਉਂ ਲੱਗਦਾ ਜਿਵੇਂ ਮੈਂ ਕਿਸੇ ਕੈਦ ਵਿੱਚ ਆ ਗਈ। ਕਦੇ-ਕਦੇ ਤਾਂ ਉਹ ਮੈਥੋਂ ਜਾਨ ਵਾਰਦਾ ਤੇ ਹੁਣ ਬਿਲਕੁਲ ਅਣਜਾਣ ਬਣ ਗਿਆ ਸੀ। ਮੇਰੇ ਕੋਲੋਂ ਆਪਣਾ ਸਮਾਨ ਤੱਕ ਲੁਕਾ ਕੇ ਰੱਖਦਾ। ਮੈਨੂੰ ਕਦੇ ਆਪਣਾ ਫੋਨ ਨੂੰ ਵੀ ਹੱਥ ਨਾ ਲਾਉਣ ਦਿੰਦਾ। ਜੇ ਕਿਸੇ ਦਾ ਫੋਨ ਆਉਂਦਾ ਤਾਂ ਝੱਟ ਉੱਠ ਕੇ ਬਾਹਰ ਚਲਾ ਜਾਂਦਾ। ਉਹ ਮੈਨੂੰ ਕਹਿੰਦਾ ਕਿ ਮੈਨੂੰ ਬਿਲਕੁਲ ਪਸੰਦ ਨਹੀਂ ਕਿ ਕੋਈ ਮੇਰੀਆਂ ਗੱਲਾਂ ਸੁਣੇ। ਉਸ ਦੀਆਂ ਇਹਨਾਂ ਗੱਲਾਂ ਤੋਂ ਮੈਂ ਬਹੁਤ ਜ਼ਿਆਦਾ ਸ਼ਰਮਿੰਦਾ ਹੁੰਦੀ। ਪ੍ਰਦੀਪ ਹਰ ਰੋਜ਼ ਸਵੇਰੇ ਉੱਠ ਕੇ ਪਹਿਲਾਂ ਆਪਣੀ ਅਲਮਾਰੀ ਦੇਖਦਾ ਕਿ ਕੋਈ ਚੀਜ਼ ਇੱਧਰ-ਉੱਧਰ ਤਾਂ ਨਹੀਂ ਹੋਈ, ਜਦ ਕਿ ਚਾਬੀ ਉਸਦੇ ਕੋਲ ਹੀ ਹੁੰਦੀ ਸੀ। ਫਿਰ ਵੀ ਸ਼ੱਕ ਕਰਦਾ ਰਹਿੰਦਾ। ਕਦੇ-ਕਦੇ ਮੈਨੂੰ ਲੱਗਦਾ ਕਿ ਉਹ ਕਿਸੇ ਬਿਮਾਰੀ ਦਾ ਸ਼ਿਕਾਰ ਹੋ ਗਿਆ। ਜਦੋਂ ਉਹਨੂੰ ਮੇਰੇ ਤੱਕ ਕੋਈ ਕੰਮ ਹੁੰਦਾ ਤਾਂ ਬਹੁਤ ਸਿਆਣਾ ਤੇ ਮਿਹਰਬਾਨ ਹੋ ਜਾਂਦਾ। ਉਸ ਵਕਤ ਇਉਂ ਲੱਗਦਾ ਕਿ ਦੁਨੀਆ ਵਿੱਚ ਇਸ ਤੋਂ ਸਿਆਣਾ ਕੋਈ ਨਹੀਂ। ਪਰ ਉਸ ਦੀਆਂ ਅਜੀਬ ਹਰਕਤਾਂ ਮੈਨੂੰ ਫਿਰ ਨਿਰਾਸ਼ ਕਰ ਦਿੰਦੀਆਂ। ਪ੍ਰਦੀਪ ਅੱਜ ਘਰ ਨਹੀਂ ਸੀ ਤੇ ਜਲਦਬਾਜ਼ੀ ਵਿੱਚ ਅਲਮਾਰੀ ਨੂੰ ਲੌਕ ਕਰਨਾ ਵੀ ਭੁੱਲ ਗਿਆ ਸੀ। ਅੱਜ ਮੈਂ ਸੋਚ ਰਹੀ ਸੀ ਕਿ ਮੈਂ ਇਸ ਅਲਮਾਰੀ ਦਾ ਰਾਜ਼ ਜਾਣ ਕੇ ਰਹਾਂਗੀ ਤੇ ਦਿਲ ਵਿੱਚ ਖੁਸ਼ੀ ਸੀ ਕਿ ਅੱਜ ਮੈਨੂੰ ਇਸ ਪਰੇਸ਼ਾਨੀ ਤੋਂ ਛੁਟਕਾਰਾ ਮਿਲ ਜਾਵੇਗਾ। ਹਜੇ ਮੈਂ ਅਲਮਾਰੀ ਦਾ ਦਰਵਾਜ਼ਾ ਖੋਲ੍ਹਣ ਹੀ ਅੱਗੇ ਵਧੀ ਸੀ ਕਿ ਅਚਾਨਕ ਦਰਵਾਜ਼ੇ ਦੀ ਘੰਟੀ ਵੱਜਣੀ ਸ਼ੁਰੂ ਹੋ ਗਈ। ਲਗਾਤਾਰ ਵੱਜਦੀ ਜਾ ਰਹੀ ਸੀ। ਮੈਂ ਭੱਜ ਕੇ ਦਰਵਾਜ਼ਾ ਖੋਲ੍ਹਿਆ ਤਾਂ ਅੱਗੇ ਪ੍ਰਦੀਪ ਖੜਾ ਸੀ। ਮੈਂ ਉਸ ਨੂੰ ਪੁੱਛਿਆ ਕਿ ਹੁਣੇ ਤਾਂ ਤੁਸੀਂ ਕੰਮ ਤੇ ਗਏ ਸੀ। ਉਸ ਦਾ ਚਿਹਰਾ ਲਾਲ ਪਿਆ ਸੀ ਤੇ ਸਾਹ ਚੜ੍ਹਿਆ ਹੋਇਆ ਸੀ। ਲੱਗ ਰਿਹਾ ਸੀ ਕਿ ਉਹ ਬਹੁਤ ਹੀ ਜਲਦਬਾਜ਼ੀ ਵਿੱਚ ਵਾਪਸ ਆਇਆ। ਮੈਂ ਪੁੱਛਿਆ, ਕੀ ਹੋਇਆ ਪ੍ਰਦੀਪ, ਸਭ ਠੀਕ ਤਾਂ ਹੈ? ਉਸ ਨੇ ਮੈਨੂੰ ਪਾਸੇ ਕੀਤਾ ਤੇ ਸਿੱਧਾ ਆਪਣੇ ਕਮਰੇ ਵਿੱਚ ਗਿਆ ਤੇ ਦਰਵਾਜ਼ਾ ਲਾ ਲਿਆ। ਫਿਰ ਉਹ ਵਾਪਸ ਕੰਮ ਤੇ ਚਲਾ ਗਿਆ। ਜਦੋਂ ਮੈਂ ਦੁਬਾਰਾ ਕਮਰੇ ਵਿੱਚ ਆਈ ਤਾਂ ਮੈਂ ਨਿਰਾਸ਼ ਹੋ ਗਈ, ਕਿਉਂਕਿ ਉਹ ਅਲਮਾਰੀ ਦਾ ਲੌਕ ਲਗਾ ਕੇ ਚਾਬੀ ਆਪਣੇ ਨਾਲ ਲੈ ਗਿਆ। ਹੁਣ ਮੇਰਾ ਸ਼ੱਕ ਯਕੀਨ ਵਿੱਚ ਬਦਲ ਗਿਆ ਸੀ ਕਿ ਕੁਝ ਤਾਂ ਗੜਬੜ ਜ਼ਰੂਰ ਹੈ। ਮੈਂ ਆਪਣਾ ਸਿਰ ਫੜ ਕੇ ਬੈਠ ਗਈ ਤੇ ਸੋਚਣ ਲੱਗੀ, ਕੀ ਬੁਰਾ ਹੋਣ ਵਾਲਾ ਹੈ। ਹੁਣ ਮੈਨੂੰ ਪ੍ਰਦੀਪ 'ਤੇ ਸ਼ੱਕ ਹੁੰਦਾ ਕਿ ਸ਼ਾਇਦ ਕੋਈ ਹੋਰ ਕੁੜੀ ਉਸਦੀ ਜ਼ਿੰਦਗੀ ਵਿੱਚ ਹੈ। ਫਿਰ ਉਸਨੇ ਮੇਰੇ ਨਾਲ ਵਿਆਹ ਕਿਉਂ ਕੀਤਾ? ਸ਼ਾਇਦ ਉਸਦੇ ਘਰ ਦੇ ਨਾ ਮੰਨੇ ਹੋਣ, ਜਾਂ ਕੋਈ ਹੋਰ ਮਜਬੂਰੀ ਹੋਵੇ ਜਿਹੜਾ ਉਸ ਨੂੰ ਮੇਰੇ ਨਾਲ ਵਿਆਹ ਕਰਾਉਣਾ ਪਿਆ, ਜਾਂ ਫਿਰ ਕੁੜੀ ਦੇ ਘਰ ਦੇ ਨਾ ਮੰਨੇ ਹੋਣ। ਮੇਰੇ ਦਿਲ ਦਿਮਾਗ ਵਿੱਚ ਬਸ ਇਹੋ ਸਭ ਵਿਚਾਰ ਘੁੰਮ ਰਹੇ ਸੀ। ਮੈਂ ਪ੍ਰਦੀਪ ਦੇ ਸਾਰੇ ਕੰਮ ਕਰਨਾ ਚਾਹੁੰਦੀ ਸੀ ਤਾਂ ਕਿ ਉਹ ਮੈਨੂੰ ਛੱਡ ਨਾ ਦੇਵੇ। ਇੱਕ ਦਿਨ ਮੈਂ ਉਸ ਨੂੰ ਕਿਹਾ, ਪ੍ਰਦੀਪ ਅਲਮਾਰੀ ਦੀ ਚਾਬੀ ਦੇ ਦਿਓ, ਮੈਂ ਅਲਮਾਰੀ ਦੀ ਸੈਟਿੰਗ ਤੇ ਸਫਾਈ ਕਰ ਦੇਵਾਂ। ਮੈਂ ਉਸਦੇ ਚਿਹਰੇ ਵੱਲ ਧਿਆਨ ਨਾਲ ਦੇਖਿਆ ਤਾਂ ਕਹਿਣ ਲੱਗਾ ਕਿ ਇਸ ਦੀ ਕੋਈ ਜ਼ਰੂਰਤ ਨਹੀਂ, ਮੈਂ ਆਪ ਹੀ ਕਰ ਲਵਾਂਗਾ। ਕਹਿੰਦਾ ਕਿ ਅਲਮਾਰੀ ਵਿੱਚ ਮੇਰੇ ਜ਼ਰੂਰੀ ਕਾਗਜ਼ਾਤ ਨੇ, ਜੇ ਕੋਈ ਇੱਧਰ-ਉੱਧਰ ਹੋ ਗਿਆ ਤਾਂ ਮੈਨੂੰ ਮੁਸ਼ਕਿਲ ਹੋ ਜਾਵੇਗੀ। ਮੈਂ ਉਸ ਨੂੰ ਕਿਹਾ, ਤੁਸੀਂ ਫਿਕਰ ਨਾ ਕਰੋ, ਮੈਂ ਕੋਈ ਵੀ ਚੀਜ਼ ਇੱਧਰ-ਉੱਧਰ ਨਹੀਂ ਹੋਣ ਦਿਆਂਗੀ। ਉਸ ਨੇ ਮੇਰੇ ਵੱਲ ਗੁੱਸੇ ਨਾਲ ਦੇਖਿਆ ਤੇ ਮੂੰਹ ਘੁਮਾ ਲਿਆ। ਇਸ ਦਾ ਇਹ ਮਤਲਬ ਹੁੰਦਾ ਸੀ ਕਿ ਉਹ ਗੱਲ ਕਰਨ ਦੇ ਮੂਡ ਵਿੱਚ ਨਹੀਂ ਹੈ। ਮੈਂ ਸੋਹਣੀ ਤੇ ਪੜ੍ਹੀ ਲਿਖੀ ਸੀ, ਪਰ ਮੇਰੇ ਮਾਪਿਓ ਗਰੀਬ ਸਨ, ਜਿਸ ਕਾਰਨ ਮੇਰਾ ਰਿਸ਼ਤਾ ਕਿਸੇ ਚੰਗੇ ਘਰ ਵਿੱਚ ਨਹੀਂ ਹੋ ਪਾ ਰਿਹਾ ਸੀ। ਫਿਰ ਇੱਕ ਦਿਨ ਪ੍ਰਦੀਪ ਤੇ ਉਸਦੇ ਪਾਪਾ ਅਚਾਨਕ ਸਾਡੇ ਘਰ ਆਏ ਤੇ ਉਹਨਾਂ ਨੇ ਮੇਰਾ ਰਿਸ਼ਤਾ ਮੰਗ ਲਿਆ, ਉਹ ਵੀ ਬਿਨਾਂ ਕਿਸੇ ਦਹੇਜ ਤੋਂ। ਵਿਆਹ ਕਰਨ ਨੂੰ ਮੰਨ ਗਏ। ਮੇਰੇ ਮਾਪਿਆਂ ਨੇ ਜਲਦਬਾਜ਼ੀ ਵਿੱਚ ਇਹ ਸੋਚ ਕੇ ਕਿ ਅਜਿਹੇ ਰਿਸ਼ਤੇ ਰੋਜ਼-ਰੋਜ਼ ਨਹੀਂ ਮਿਲਦੇ, ਮੇਰਾ ਵਿਆਹ ਪ੍ਰਦੀਪ ਨਾਲ ਇੱਕ ਹਫ਼ਤੇ ਵਿੱਚ ਹੀ ਕਰ ਦਿੱਤਾ। ਮੈਂ ਵੀ ਬਹੁਤ ਖੁਸ਼ ਸੀ ਕਿ ਮੇਰੇ ਕਿੰਨੇ ਚੰਗੇ ਨਸੀਬ ਨੇ, ਮੈਨੂੰ ਅਜਿਹਾ ਪਰਿਵਾਰ ਮਿਲਿਆ। ਮੈਂ ਇਹ ਸਭ ਤੋਂ ਅਣਜਾਣ ਸੀ ਕਿ ਮੇਰੇ ਨਾਲ ਅੱਗੇ ਕੀ ਹੋਣ ਵਾਲਾ ਹੈ। ਮੈਂ ਕਮਰੇ ਵਿੱਚ ਬੈਠੀ ਸੀ ਤੇ ਪ੍ਰਦੀਪ ਕਮਰੇ ਵਿੱਚ ਆਇਆ। ਉਸਨੇ ਮੋਬਾਈਲ ਦਾ ਕੈਮਰਾ ਔਨ ਕਰ ਲਿਆ। ਮੈਨੂੰ ਬਹੁਤ ਹੈਰਾਨੀ ਹੋਈ ਤੇ ਮੈਂ ਉਲਝਣ ਵਿੱਚ ਪੈ ਗਈ ਕਿ ਇਹ ਕੀ ਹੋ ਰਿਹਾ ਹੈ। ਜਿਵੇਂ ਹੀ ਉਹ ਮੇਰੇ ਨੇੜੇ ਆਇਆ
ਮੈਂ ਉਸਨੂੰ ਕਿਹਾ, ਪਹਿਲਾਂ ਕੈਮਰਾ ਬੰਦ ਕਰ ਦਿਓ। ਤਾਂ ਉਸਨੇ ਕਿਹਾ, ਇਸ ਖੂਬਸੂਰਤ ਪਲ ਨੂੰ ਕੈਮਰੇ ਵਿੱਚ ਕੈਦ ਕਰਨਾ ਚਾਹੁੰਦਾ ਹੈ ਤੇ ਆਪਣੇ ਕੋਲ ਸਾਂਭ ਕੇ ਰੱਖਣਾ ਚਾਹੁੰਦਾ ਹੈ। ਇਹ ਸੁਣ ਕੇ ਮੇਰੀ ਸਾਰੀ ਖੁਸ਼ੀ 1 ਮਿੰਟ ਵਿੱਚ ਹੀ ਗਾਇਬ ਹੋ ਗਈ। ਹਰ ਘੜੀ ਮੈਨੂੰ ਇਉਂ ਲੱਗ ਰਿਹਾ ਸੀ ਕਿ ਜਿਵੇਂ ਕੋਈ ਤੀਸਰਾ ਮੈਨੂੰ ਇਸ ਹਾਲਤ ਵਿੱਚ ਦੇਖ ਰਿਹਾ ਹੈ। ਮੈਂ ਡਰਦੀ ਮਾਰੀ ਕੁਝ ਹੋਰ ਨਾ ਬੋਲ ਪਾਈ। ਸੋਚ ਰਹੀ ਸੀ, ਪਤਾ ਨਹੀਂ ਇਸ ਨੂੰ ਮੇਰੀ ਕਿਹੜੀ ਗੱਲ ਦਾ ਬੁਰਾ ਲੱਗ ਜਾਵੇਗਾ। ਇਸ ਨੂੰ ਬਾਅਦ ਵਿੱਚ ਸਮਝਾਵਾਂਗੀ ਕਿ ਐਵੇਂ ਨਹੀਂ ਕਰੀਦਾ। ਪਰ ਹੁਣ ਹਰ ਰੋਜ਼ ਦਾ ਇਹੀ ਕੰਮ ਸੀ। ਉਹ ਮੇਰੇ ਕੋਲ ਆਉਂਦਾ ਤੇ ਕੈਮਰਾ ਔਨ ਕਰ ਲੈਂਦਾ। ਪਹਿਲਾਂ ਕਮਰੇ ਵਿੱਚ ਇਹ ਸਭ ਸਹਿੰਦੀ। ਜਦੋਂ ਵੀ ਕਮਰੇ ਤੋਂ ਬਾਹਰ ਨਿਕਲਦੀ ਤਾਂ ਮੇਰਾ ਸਹੁਰਾ ਸਿਰ ਤੋਂ ਲੈ ਕੇ ਪੈਰਾਂ ਤੱਕ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਦੇਖਦਾ। ਇਸ ਕਾਰਨ ਮੈਨੂੰ ਆਪਣਾ ਸਹੁਰਾ ਬਿਲਕੁਲ ਚੰਗਾ ਨਹੀਂ ਸੀ ਲੱਗਦਾ। ਮੈਂ ਇੱਕ ਕੁੜੀ ਹਾਂ ਤੇ ਚੰਗੀ ਤਰ੍ਹਾਂ ਸਮਝ ਸਕਦੀ ਹਾਂ ਕਿਸੇ ਦੀਆਂ ਗੰਦੀਆਂ ਨਜ਼ਰਾਂ ਨੂੰ। ਫਿਰ ਵੀ ਮੈਂ ਸ਼ੁਕਰ ਮਨਾਉਂਦੀ ਕਿ ਮੇਰੇ ਸਹੁਰੇ ਨੇ ਮੈਨੂੰ ਕਦੇ ਹੱਥ ਨਹੀਂ ਲਾਇਆ। ਪਰ ਕਈ ਵਾਰ ਨਜ਼ਰਾਂ ਉਹ ਕੰਮ ਕਰ ਜਾਂਦੀਆਂ ਨੇ ਜੋ ਹੱਥ ਵੀ ਨਹੀਂ ਕਰ ਪਾਉਂਦੇ। ਇੱਕ ਦਿਨ ਪ੍ਰਦੀਪ ਨਹਾ ਰਿਹਾ ਸੀ ਤੇ ਮੈਂ ਜਲਦੀ ਨਾਲ ਉਸ ਦਾ ਮੋਬਾਈਲ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਉੱਥੇ ਵੀ ਉਸਨੇ ਫਿੰਗਰਪ੍ਰਿੰਟ ਲਗਾਇਆ ਹੋਇਆ ਸੀ। ਕਈ ਵਾਰ ਮੇਰਾ ਦਿਲ ਕੀਤਾ ਕਿ ਮੈਂ ਪ੍ਰਦੀਪ ਨੂੰ ਆਪਣੇ ਸਹੁਰੇ ਦੀਆਂ ਹਰਕਤਾਂ ਬਾਰੇ ਦੱਸ ਦੇਵਾਂ, ਪਰ ਮੈਂ ਫਿਰ ਚੁੱਪ ਹੋ ਜਾਂਦੀ। ਪ੍ਰਦੀਪ ਨੇ ਮੇਰਾ ਸੱਚ ਨਹੀਂ ਮੰਨਣਾ। ਮੈਂ ਹਰ ਵਕਤ ਇਹੀ ਸੋਚਦੀ ਕਿ ਅਲਮਾਰੀ ਵੀ ਲੌਕ, ਫੋਨ ਵੀ ਲੌਕ ਤੇ ਮੈਨੂੰ ਕਿਤੇ ਆਉਣ ਜਾਣ ਵੀ ਨਹੀਂ ਦਿੱਤਾ ਜਾਂਦਾ। ਆਖਿਰ ਕੀ ਹੋ ਸਕਦਾ ਹੈ? ਆਹੀ ਸਭ ਸੋਚਦੇ ਹੋਏ ਮੇਰੇ ਵਿਆਹ ਨੂੰ 1 ਮਹੀਨਾ ਹੋ ਗਿਆ। 1 ਮਹੀਨੇ ਵਿੱਚ ਕੋਈ ਵੀ ਦਿਨ ਐਸਾ ਨਹੀਂ ਸੀ ਲੰਘਿਆ ਜਿਸ ਦਿਨ ਮੈਂ ਖੁਸ਼ ਹੋਵਾਂ। ਇੱਥੋਂ ਤੱਕ ਕਿ ਮੈਨੂੰ ਮੇਰੇ ਪੇਕੇ ਵੀ ਨਹੀਂ ਜਾਣ ਦਿੱਤਾ ਜਾਂਦਾ ਸੀ। ਮੈਂ ਆਪਣੇ ਮਾਪਿਆਂ ਤੋਂ ਬਿਨਾਂ ਇੰਨੀ ਦੇਰ ਕਦੇ ਨਹੀਂ ਰਹੀ ਸੀ। ਤੇ ਦੂਜੇ ਪਾਸੇ ਪ੍ਰਦੀਪ ਦੀਆਂ ਹਰਕਤਾਂ ਨੇ ਮੈਨੂੰ ਬਹੁਤ ਪਰੇਸ਼ਾਨ ਕਰ ਦਿੱਤਾ ਸੀ। ਜੇ ਕਿਸੇ ਨੇ ਸਾਡੇ ਵੀਡੀਓ ਦੇਖ ਲਏ ਤਾਂ ਕੀ ਹੋਵੇਗਾ? ਮੈਂ ਰਾਤ ਭਰ ਕਰਵਟਾਂ ਬਦਲ ਕੇ ਥੱਕ ਜਾਂਦੀ, ਪਰ ਮੈਨੂੰ ਨੀਂਦ ਨਹੀਂ ਸੀ ਆਉਂਦੀ। ਇੱਕ ਦਿਨ ਪ੍ਰਦੀਪ ਗੂੜੀ ਨੀਂਦ ਸੋ ਰਿਹਾ ਸੀ ਕਿ ਮੈਂ ਹੌਲੀ ਜਿਹੀ ਉਸ ਦੇ ਫੋਨ ਉੱਤੇ ਫਿੰਗਰਪ੍ਰਿੰਟ ਲੈ ਲਏ ਤੇ ਲੌਕ ਖੁੱਲ੍ਹ ਗਿਆ। ਮੈਂ ਡਰਦੀ ਨੇ ਉਸ ਦਾ ਮੋਬਾਈਲ ਖੋਲ੍ਹ ਲਿਆ ਤੇ ਆਪਣੀਆਂ ਵੀਡੀਓਆਂ ਲੱਭਣ ਲੱਗੀ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਉਸ ਵਿੱਚ ਸਾਡੀ ਇੱਕ ਵੀ ਵੀਡੀਓ ਨਹੀਂ ਸੀ, ਜਦ ਕਿ ਹਰ ਰੋਜ਼ ਵੀਡੀਓ ਬਣਾਈ ਜਾਂਦੀ ਸੀ। ਮੈਂ ਮੋਬਾਈਲ ਬੰਦ ਕਰਕੇ ਰੱਖ ਦਿੱਤਾ। ਫਿਰ ਮੈਂ ਸੋਚਿਆ ਕਿ ਸ਼ਾਇਦ ਪ੍ਰਦੀਪ ਮੈਨੂੰ ਅਜ਼ਮਾ ਰਿਹਾ ਸੀ, ਜਾਣ ਬੁੱਝ ਕੇ ਮੈਨੂੰ ਕਹਿੰਦਾ ਹੋਣਾ ਵੀਡੀਓ ਬਣਾ ਰਿਹਾ ਹੈ। ਅਸਲ ਵਿੱਚ ਕੋਈ ਵੀਡੀਓ ਨਹੀਂ ਬਣਾਉਂਦਾ ਸੀ। ਪਰ ਜਦੋਂ ਵੀ ਮੈਂ ਆਪਣੇ ਸਹੁਰੇ ਦੇ ਸਾਹਮਣੇ ਗੁਜ਼ਰਦੀ ਤਾਂ ਉਹ ਆਪਣੇ ਮੋਬਾਈਲ ਵਿੱਚ ਕੁਝ ਦੇਖ ਕੇ ਹਮੇਸ਼ਾ, ਵਾਹ ਕਿਆ ਵੀਡੀਓ ਹੈ, ਮਜ਼ਾ ਆ ਗਿਆ। ਮੈਨੂੰ ਇਉਂ ਲੱਗਦਾ ਕਿ ਸ਼ਾਇਦ ਮੇਰਾ ਸਹੁਰਾ ਮੇਰੀ ਵੀਡੀਓ ਦੇਖ ਰਿਹਾ ਹੈ। ਜੋ ਵੀ ਸੀ, ਪਰ ਮੈਨੂੰ ਆਪਣੇ ਸਹੁਰੇ ਦੀ ਕੋਈ ਵੀ ਹਰਕਤ ਬਰਦਾਸ਼ਤ ਨਹੀਂ ਹੋ ਰਹੀ ਸੀ। ਉਸ ਵਕਤ ਮੇਰੇ ਲਈ ਹੋਰ ਵੀ ਔਖਾ ਹੋ ਜਾਂਦਾ ਜਦੋਂ ਪ੍ਰਦੀਪ ਆਪਣੇ ਪਿਓ ਨਾਲ ਲੁਕ ਕੇ ਗੱਲਾਂ ਕਰਦਾ। ਉਹ ਮੈਨੂੰ ਸਿੱਧੀ ਸਾਦੀ ਤੇ ਮਾਸੂਮ ਸਮਝਦੇ ਤੇ ਮੈਨੂੰ ਕੁਝ ਨਹੀਂ ਸਮਝ ਆ ਰਿਹਾ ਕਿ ਕੀ ਚੱਲ ਰਿਹਾ ਹੈ। ਇੱਕ ਰਾਤ ਅਸੀਂ ਸੋ ਰਹੇ ਸੀ ਤਾਂ ਅਚਾਨਕ ਮੇਰੇ ਸਹੁਰੇ ਦੀ ਤਬੀਅਤ ਖਰਾਬ ਹੋ ਗਈ। ਸ਼ਾਇਦ ਉਸ ਨੂੰ ਅਟੈਕ ਆਇਆ ਸੀ। ਪ੍ਰਦੀਪ ਆਪਣੇ ਪਿਓ ਨੂੰ ਬਹੁਤ ਪਿਆਰ ਕਰਦਾ ਸੀ। ਉਹ ਜਲਦੀ ਵਿੱਚ ਪਿਓ ਨੂੰ ਲੈ ਕੇ ਹਸਪਤਾਲ ਜਾਣ ਲੱਗਾ ਤੇ ਮੈਨੂੰ ਕਹਿ ਦਿੱਤਾ ਕਿ ਅੰਦਰੋਂ ਕੁੰਡੀ ਲਗਾ ਲਈ। ਅੱਗੇ ਤਾਂ ਜਦੋਂ ਵੀ ਉਹ ਦੋਨੋਂ ਬਾਪ ਪੁੱਤ ਬਾਹਰ ਜਾਂਦੇ ਤਾਂ ਮੈਨੂੰ ਬਾਹਰੋਂ ਜਿੰਦਾ ਲਗਾ ਕੇ ਜਾਂਦੇ ਸੀ। ਪਰ ਮੈਂ ਖੁਸ਼ ਸੀ ਕਿਉਂਕਿ ਮੈਨੂੰ ਅਲਮਾਰੀ ਦੀ ਚਾਬੀ ਮਿਲ ਗਈ ਸੀ। ਮੈਂ ਜਲਦੀ ਨਾਲ ਅਲਮਾਰੀ ਖੋਲ੍ਹੀ ਤਾਂ ਉਸ ਵਿੱਚ ਮੈਨੂੰ ਜ਼ਿਆਦਾ ਕੁਝ ਨਹੀਂ ਮਿਲਿਆ, ਸਿਰਫ ਕੁਝ ਕਾਗਜ਼ਾਤ ਸੀ ਤੇ ਇੱਕ ਲੈਪਟਾਪ। ਜਦੋਂ ਲੈਪਟਾਪ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਵੀਡੀਓ ਦੇਖ ਕੇ ਮੈਂ ਸ਼ਰਮਸਾਰ ਹੋ ਗਈ, ਕਿਉਂਕਿ ਉਸ ਵਿੱਚ ਇੱਕ ਨਹੀਂ ਬਹੁਤ ਸਾਰੀ ਕੁੜੀਆਂ ਦੀਆਂ ਅਸ਼ਲੀਲ ਵੀਡੀਓਆਂ ਸੀ। ਫਿਰ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਗਈ, ਇਹ ਦੇਖਣ ਵਾਸਤੇ ਕਿ ਸ਼ਾਇਦ ਉੱਥੇ ਵੀ ਕੁਝ ਮਿਲੇ। ਵਿਆਹ ਤੋਂ ਬਾਅਦ ਮੈਂ ਕਦੇ ਵੀ ਉਸ ਕਮਰੇ ਵਿੱਚ ਨਹੀਂ ਗਈ ਸੀ, ਕਿਉਂਕਿ ਮੈਨੂੰ ਉਸ ਕਮਰੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ ਸੀ। ਅੱਜ ਜਦੋਂ ਮੈਂ ਉਸ ਕਮਰੇ ਵਿੱਚ ਗਈ ਤਾਂ ਉੱਥੇ ਇੱਕ ਫਰਸ਼ ਤੇ ਕਲੀਨ ਵਿਛੀ ਹੋਈ ਸੀ। ਉਸ ਨੂੰ ਚੱਕ ਕੇ ਦੇਖਿਆ ਤਾਂ ਲੋਹੇ ਦਾ ਇੱਕ ਢੱਕਣ ਸੀ
ਲੋਹੇ ਦੇ ਢੱਕਣ ਨੂੰ ਚੁੱਕਣ ਤੇ ਉਸ ਥੱਲੇ ਪੌੜੀਆਂ ਦਿਸ ਰਹੀਆਂ ਸਨ, ਪਰ ਅੰਦਰ ਬਹੁਤ ਹਨੇਰਾ ਸੀ। ਮੈਂ ਜਲਦੀ ਨਾਲ ਟਾਰਚ ਲੱਭਿਆ ਤੇ ਪੌੜੀਆਂ ਥੱਲੇ ਉਤਰਨ ਲੱਗੀ। ਅੱਜ ਮੈਂ ਸੋਚ ਲਿਆ ਸੀ ਕਿ ਮਰਨਾ ਤਾਂ ਤੈਅ ਹੈ। ਜਦੋਂ ਵੀ ਥੱਲੇ ਗਈ, ਮੈਂ ਉਹ ਮੰਜ਼ਰ ਦੇਖ ਕੇ ਹੈਰਾਨ ਰਹਿ ਗਈ। ਉੱਥੇ ਇੱਕ ਨਹੀਂ, 4-5 ਕੁੜੀਆਂ ਬੈਠੀਆਂ ਸਨ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ। ਉਹਨਾਂ ਨੂੰ ਖਾਣਾ ਨਾ ਮਿਲਣ ਕਾਰਨ ਉਹਨਾਂ ਦੇ ਸਰੀਰ ਪਿੰਜਰ ਵਾਂਗ ਬਣ ਚੁੱਕੇ ਸਨ। ਉਹਨਾਂ ਨੇ ਦੱਸਿਆ ਕਿ ਉਹ ਗਰੀਬ ਘਰਾਂ ਦੀਆਂ ਕੁੜੀਆਂ ਹਨ ਤੇ ਇਹਨਾਂ ਦੋਵੇਂ ਪਿਓ ਪੁੱਤਾਂ ਨੇ ਉਹਨਾਂ ਦੀ ਅਸ਼ਲੀਲ ਵੀਡੀਓ ਬਣਾ ਕੇ ਬਲੈਕਮੇਲ ਕਰਦੇ ਹਨ ਤੇ ਵੇਚਦੇ ਹਨ। ਹੁਣ ਉਹਨਾਂ ਨੂੰ ਅੱਗੇ ਵੇਚਣ ਦੀ ਗੱਲ ਚੱਲ ਰਹੀ ਹੈ। ਉਹਨਾਂ ਨੇ ਮੈਨੂੰ ਕਿਹਾ ਕਿ ਸਾਨੂੰ ਇੱਥੋਂ ਕੱਢ ਲੈ ਜਾ, ਨਹੀਂ ਤਾਂ ਕੁਝ ਦਿਨਾਂ ਵਿੱਚ ਤੈਨੂੰ ਵੀ ਇੱਥੇ ਸੁੱਟ ਦੇਣਾ ਇਹਨਾਂ ਨੇ। ਕਿਉਂਕਿ ਉਹ ਬਹੁਤ ਕਮਜ਼ੋਰ ਹੋ ਚੁੱਕੀਆਂ ਸਨ, ਮੈਂ ਹੌਲੀ-ਹੌਲੀ ਉਹਨਾਂ ਨੂੰ ਬਾਹਰ ਕੱਢਿਆ ਤੇ ਸਾਰੇ ਸਬੂਤ ਉੱਥੋਂ ਚੁੱਕੇ ਤੇ ਅਸੀਂ ਦਰਵਾਜ਼ਾ ਖੋਲ੍ਹ ਕੇ ਬਾਹਰ ਸੜਕ 'ਤੇ ਆ ਗਈਆਂ। ਅਸੀਂ ਕਿਸੇ ਸਵਾਰੀ ਦੀ ਉਡੀਕ ਕਰ ਰਹੀਆਂ ਸੀ ਕਿ ਅਚਾਨਕ ਇੱਕ ਗੱਡੀ ਆਈ ਤੇ ਅਸੀਂ ਉਸ ਨੂੰ ਹੱਥ ਦਿੱਤਾ। ਫਿਰ ਅਸੀਂ ਸਿੱਧਾ ਪੁਲਿਸ ਸਟੇਸ਼ਨ ਗਈਆਂ, ਆਪਣੇ ਬਿਆਨ ਦਰਜ ਕਰਵਾਏ। ਸਾਰੇ ਸਬੂਤ ਪੁਲਿਸ ਦੇ ਹਵਾਲੇ ਕਰ ਦਿੱਤੇ। ਪੁਲਿਸ ਨੇ ਇਸ ਘਰ 'ਤੇ ਛਾਪਾ ਮਾਰਿਆ ਤੇ ਹੋਰ ਵੀ ਬਹੁਤ ਸਾਰੇ ਸਬੂਤ ਲੱਭੇ ਜੋ ਮੈਂ ਨਹੀਂ ਲੱਭ ਸਕੀ। ਪਤਾ ਲੱਗਾ ਕਿ ਸਹੁਰਾ ਗੁਜ਼ਰ ਗਿਆ ਹੈ। ਪੁਲਿਸ ਨੇ ਪ੍ਰਦੀਪ ਨੂੰ ਹਿਰਾਸਤ ਵਿੱਚ ਲਿਆ ਤੇ ਹੁਣ ਪਿਓ ਉੱਪਰਲੀ ਅਦਾਲਤ ਵਿੱਚ ਆਪਣੀ ਗੁਹਾਰ ਲਗਾ ਰਿਹਾ ਹੈ ਤੇ ਪੁੱਤ ਇਸ ਦੁਨਿਆਵੀ ਅਦਾਲਤ ਵਿੱਚ ਆਪਣੇ ਕੰਮਾਂ ਦਾ ਨਿਬੇੜਾ ਕਰ ਰਿਹਾ ਹੈ। ਪ੍ਰਦੀਪ ਨੂੰ ਬਹੁਤ ਸਖਤੀ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਉਸਨੇ ਬਹੁਤ ਸਾਰੇ ਲੋਕਾਂ ਦੇ ਨਾਮ ਉਗਲੇ। ਇਹ ਇੱਕ ਬਹੁਤ ਵੱਡਾ ਨੈਟਵਰਕ ਸੀ ਤੇ ਮੇਰੇ ਵਰਗੀਆਂ ਲੱਖਾਂ ਕੁੜੀਆਂ ਇਸ ਦਲਦਲ ਵਿੱਚ ਫਸੀਆਂ ਹੋਈਆਂ ਸੀ। ਅਦਾਲਤ ਨੇ ਤੇ ਪੁਲਿਸ ਨੇ ਸਾਰੀ ਵੀਡੀਓਜ਼ ਨੂੰ ਡਿਲੀਟ ਕਰਵਾਇਆ ਤੇ ਸਾਰੀਆਂ ਕੁੜੀਆਂ ਨੂੰ ਇੱਕ ਨਾਰਮਲ ਜ਼ਿੰਦਗੀ ਜਿਉਣ ਦਾ ਮੌਕਾ ਦਿੱਤਾ। ਮੇਰਾ ਦੂਜਾ ਵਿਆਹ ਕਈ ਸਾਲਾਂ ਬਾਅਦ ਹੋਇਆ, ਪਰ ਮੇਰੇ ਮਾਪਿਆਂ ਨੇ ਤੇ ਮੈਂ ਕਿਸੇ ਨੂੰ ਵੀ ਇਹ ਨਹੀਂ ਦੱਸਿਆ ਕਿ ਮੇਰੇ ਨਾਲ ਕੀ ਹੋਇਆ ਹੈ। ਜਦੋਂ ਵੀ ਕੋਈ ਪੁੱਛਦਾ ਤਾਂ ਸਿਰਫ ਇਹੀ ਕਿਹਾ ਜਾਂਦਾ ਸੀ ਕਿ ਕੁੜੀ ਵਿਧਵਾ ਹੋ ਚੁੱਕੀ ਹੈ। ਵਿਧਵਾ ਨਾਮ ਸੁਣ ਕੇ ਸਾਰਿਆਂ ਦੇ ਦਿਲਾਂ ਵਿੱਚ ਮੇਰੇ ਲਈ ਤਰਸ ਪੈਦਾ ਹੋ ਜਾਂਦਾ ਤੇ ਅੱਗੇ ਕੋਈ ਸਵਾਲ ਨਾ ਪੁੱਛਦਾ। ਭਾਵੇਂ ਇਸ ਗੱਲ ਨੂੰ ਬਹੁਤ ਸਾਲ ਬੀਤ ਗਏ, ਪਰ ਅੱਜ ਵੀ ਉਹ ਪਿਓ ਪੁੱਤ ਦਾ ਚਿਹਰਾ ਮੇਰੀਆਂ ਅੱਖਾਂ ਸਾਹਮਣੇ ਆਉਂਦਾ ਹੈ ਤਾਂ ਮੈਂ ਪੂਰੀ ਤਰ੍ਹਾਂ ਨਾਲ ਡਰ ਜਾਂਦੀ ਹਾਂ। ਮੇਰੀ ਸਾਰੇ ਮਾਪਿਆਂ ਨੂੰ ਅਪੀਲ ਹੈ ਕਿ ਜਦੋਂ ਵੀ ਆਪਣੀ ਧੀ ਦਾ ਰਿਸ਼ਤਾ ਕਿਤੇ ਕਰ ਰਹੇ ਹੋ, ਮੁੰਡੇ ਤੇ ਮੁੰਡੇ ਦੇ ਘਰਦਿਆਂ ਬਾਰੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਨਾ ਬਹੁਤ ਜ਼ਰੂਰੀ ਹੈ। ਕਹਾਣੀ ਸੁਣਨ ਲਈ ਤੁਹਾਡਾ ਧੰਨਵਾਦ ਜੀ। ਅਜਿਹੀਆਂ ਹੋਰ ਵੀ ਦਿਲਚਸਪ ਸੱਚੀਆਂ ਘਟਨਾਵਾਂ ਤੇ ਚੰਗੀ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਬੈਲ ਬਟਨ ਨੂੰ ਜ਼ਰੂਰ ਔਨ ਕਰ ਲਿਓ ਤਾਂ ਜੋ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਤੁਸੀਂ ਹਰ ਰੋਜ਼ ਇਹਨਾਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਧੰਨਵਾਦ ਜੀ।